ਹੈਲੋ एवरीवन ਵੈਲਕਮ ਟੂ ਆਲ ਔਨ ਪੰਜਾਬ ਮੈਂਟਰ YouTube ਚੈਨਲ। ਸੋ ਟੂਡੇ ਤੁਹਾਡੇ ਨਾਲ PSSB ਕਲਰਕ ਰਿਲੇਟਡ ਇੰਪੋਰਟੈਂਟ ਅਪਡੇਟ ਬਾਰੇ ਡਿਸਕਸ਼ਨ ਕਰਾਂਗੇ। ਸੋ ਸਾਰੇ ਕੈਂਡੀਡੇਟਸ ਵੇਟ ਕਰ ਰਹੇ ਹਨ ਜਿਨ੍ਹਾਂ ਨੇ PSSB ਕਲਰਕ ਦਾ ਐਗਜ਼ਾਮ ਦਿੱਤਾ ਹੈ ਕਿ ਐਗਜ਼ਾਮ ਦਾ ਰਿਜ਼ਲਟ ਕਦੋਂ ਆ ਸਕਦਾ ਹੈ। ਠੀਕ ਹੈ, ਇਸ ਸੰਬੰਧੀ ਜਿਹੜੇ ਬਹੁਤ ਸਾਰੇ ਕਮੈਂਟਸ ਵੀ ਆ ਰਹੇ ਹਨ, ਤੁਹਾਡੀਆਂ ਇਨਕੁਆਇਰੀਜ਼ ਵੀ ਆ ਰਹੀਆਂ ਹਨ। ਸੋ ਇਸ ਤੋਂ ਇਲਾਵਾ ਤੁਹਾਡਾ ਟਾਈਪਿੰਗ ਟੈਸਟ ਕਦੋਂ ਹੋ ਸਕਦਾ ਹੈ, ਇਸ ਸੰਬੰਧੀ ਵੀ ਕੈਂਡੀਡੇਟਸ ਬਾਰ-ਬਾਰ ਜਿਹੜੇ ਕਮੈਂਟਸ ਕਰਦੇ ਹਨ। ਠੀਕ ਹੈ, ਸੋ ਅੱਜ ਆਪਾਂ ਇਸ ਬਾਰੇ ਗੱਲਬਾਤ ਕਰਾਂਗੇ। ਸੋ ਸਭ ਤੋਂ ਪਹਿਲਾਂ ਅਪਡੇਟਸ ਲਈ ਪੰਜਾਬ ਮੈਂਟਰ YouTube ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ। ਸੋ ਹਾਂਜੀ, ਸੋ ਹੁਣ ਆਪਾਂ ਗੱਲ ਕਰਦੇ ਹਾਂਗੇ PSSB ਕਲਰਕ ਰਿਜ਼ਲਟ ਕਦੋਂ ਆ ਸਕਦਾ ਹੈ। ਠੀਕ ਹੈ, ਤਾਂ ਇਹਦਾ ਕਾਰਨ ਇਹ ਹੈਗਾ ਇੱਦਾਂ ਕਿਉਂ ਪੁੱਛਦੇ ਨੇ ਕੈਂਡੀਡੇਟ, ਇਸ ਦਾ ਕਾਰਨ ਇਹ ਹੈਗਾ ਡਿਊ ਟੂ ਕੋਡ ਆਫ ਕੰਡਕਟ ਵੀ ਰਿਜ਼ਲਟ ਡਿਲੇ ਨਾ ਹੋ ਜਾਵੇ। ਠੀਕ ਹੈ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਜਿਹੜਾ ਕੱਲ੍ਹ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ ਸੀ ਜਿਸ ਦੇ ਵਿੱਚ ਆਪਾਂ ਨੂੰ ਔਨਲਾਈਨ ਓਬਜੈਕਸ਼ਨ ਦੀ ਲਾਸਟ ਡੇਟ ਇਹਨਾਂ ਨੇ 14 ਦਿੱਤੀ ਸੀ। ਠੀਕ ਹੈ, ਔਨਲਾਈਨ ਓਬਜੈਕਸ਼ਨ ਦੀ ਇਹਨਾਂ ਨੇ ਲਾਸਟ ਡੇਟ 14 ਦਿੱਤੀ ਸੀ। ਇਸਦਾ ਕਹਿਣ ਦਾ ਮੀਨਸ ਇਹ ਹੈਗਾ ਕਿ ਜਦੋਂ ਓਬਜੈਕਸ਼ਨ ਜਿਹੜੀਆਂ ਸਬਮਿਟ ਹੋ ਜਾਂਦੀਆਂ ਨੇ ਲਾਸਟ ਡੇਟ ਜਿਹੜੀ ਠੀਕ ਹੈ ਉਸਦੀ ਆਫ ਹੋ ਜਾਂਦੀ ਹੈ, ਤਾਂ ਉਸ ਤੋਂ ਨੈਕਸਟ ਇਹਨਾਂ ਦੁਆਰਾ ਜਿਹੜਾ ਰਿਜ਼ਲਟ ਤਿਆਰ ਕੀਤਾ ਜਾਂਦਾ ਹੈ। ਠੀਕ ਹੈ, ਤਾਂ ਮਤਲਬ ਕਹਿਣ ਦਾ ਭਾਵ 15 ਦਿਨਾਂ ਦੇ ਵਿੱਚ ਜਦੋਂ ਇਹਨਾਂ ਦੁਆਰਾ ਔਨਲਾਈਨ ਓਬਜੈਕਸ਼ਨ ਲਈਆਂ ਜਾਂਦੀਆਂ ਨੇ ਉਸ ਤੋਂ ਬਾਅਦ ਜਿਹੜਾ 15 ਦਿਨਾਂ ਦੇ ਬਾਅਦ ਰਿਜ਼ਲਟ ਆਊਟ ਕਰ ਦਿੱਤਾ ਜਾਂਦਾ ਹੈ। ਮੀਨਸ ਕਹਿਣ ਦਾ ਭਾਵ ਅਪਕਮਿੰਗ ਡੇਜ਼ ਦੇ ਵਿੱਚ ਇਨ ਫਿਊਚਰ ਜਿਹੜਾ ਇਸ ਦਾ ਰਿਜ਼ਲਟ ਆ ਜਾਵੇਗਾ, ਜਲਦੀ ਆ ਜਾਵੇਗਾ। ਠੀਕ ਹੈ, ਤਾਂ ਫਿਰ ਕੈਂਡੀਡੇਟਸ ਕਮੈਂਟ ਕਰਦੇ ਹਨ ਟਾਈਪਿੰਗ ਟੈਸਟ ਕਦੋਂ ਹੋਵੇਗਾ। ਠੀਕ ਹੈ, ਜਦੋਂ ਰਿਜ਼ਲਟ ਆ ਗਿਆ ਉਸ ਤੋਂ ਆਫਟਰ ਜਿਹੜੀ ਆਪਾਂ ਨੂੰ ਨੈਕਸਟ ਅਪਡੇਟ ਟਾਈਪਿੰਗ ਟੈਸਟ ਸੰਬੰਧੀ ਇਹਨਾਂ ਦੁਆਰਾ ਦਿੱਤੀ ਜਾਵੇਗੀ। ਤਾਂ ਇੱਥੋਂ ਕਹਿਣ ਦਾ ਭਾਵ ਇਹ ਹੈਗਾ ਕਿ ਕੈਂਡੀਡੇਟਸ ਜਿਹੜੇ ਉਹ ਮੰਨ ਕੇ ਚੱਲ ਵੀ ਬਰੀ ਨਾ ਹੋਣ। ਠੀਕ ਹੈ, ਕੈਂਡੀਡੇਟਸ ਬਰੀ ਨਾ ਹੋਣ ਕਿਉਂਕਿ ਟਾਈਪਿੰਗ ਟੈਸਟ ਆਪਣੀ ਟਾਈਪਿੰਗ ਤਿਆਰੀ ਕਰਦੇ ਰਹਿਣ। ਇੱਥੋਂ ਆਪਾਂ ਨੂੰ ਇਹ ਅਪਡੇਟ ਤੋਂ ਇਹ ਨਤੀਜਾ ਸਾਹਮਣੇ ਆਉਂਦਾ ਹੈ ਕਿ ਜਲਦੀ ਤੋਂ ਜਲਦੀ ਜਿਹੜਾ ਰਿਜ਼ਲਟ ਜਾਰੀ ਹੋ ਜਾਵੇਗਾ। ਠੀਕ ਹੈ, ਤਾਂ ਟਾਈਪਿੰਗ ਟੈਸਟ ਆਪਣੀ ਕਰਦੇ ਰਹੋ ਕਿਉਂਕਿ ਟਾਈਪਿੰਗ ਵੀ ਵੈਰੀ ਇੰਪੋਰਟੈਂਟ ਹੈਗੀ ਜਿੰਨਾ ਵੀ ਕੈਂਡੀਡੇਟਸ ਦੇ ਵਧੀਆ ਮਾਰਕਸ ਹੈਗੇ ਨੇ। ਜੇਕਰ ਤੁਸੀਂ ਐਕਸਪੈਕਟਡ ਕੱਟ ਆਫ ਹੁੰਦੀ ਤੁਹਾਨੂੰ ਵੀਡੀਓ ਅਪਲੋਡ ਕੀਤੀ ਹੈ, ਜੇਕਰ ਹੋਰ ਵੀਡੀਓ ਚਾਹੀਦੀ ਹੈ ਤਾਂ ਜ਼ਰੂਰ ਕਮੈਂਟ ਕਰਿਓ, ਉਸ ਸੰਬੰਧੀ ਵੀ ਤੁਹਾਨੂੰ ਆਪਾਂ ਵੀਡੀਓ ਅਪਲੋਡ ਕਰ ਦੇਵਾਂਗੇ। ਸੋ ਸਾਰੇ ਕੈਂਡੀਡੇਟਸ ਆਪਣੀ ਟਾਈਪਿੰਗ ਟੈਸਟ ਦੀ ਤਿਆਰੀ ਕਰਦੇ ਰਹੋ। ਥੈਂਕਸ ਫॉर ਵਾਚਿੰਗ, ਟੇਕ ਕੇਅਰ।